ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚਲੋ ਬਾਈ ਪੂਰਾ ਬਾਈ ਥੈਂਕ ਯੂ, ਅੱਜ ਤੁਸੀਂ ਇੱਥੇ ਔਰਗਨਾਈਜ਼ ਕੀਤਾ। ਆਪਾਂ ਦੀ ਹੁਣ ਆ ਗਈ ਜਨਰਲ ਇਲੈਕਸ਼ਨ ਸਿਟੀ ਆਫ ਐਬਸਫੋਰਡ ਦੇ ਵਿੱਚ। ਹੁਣ ਸੁੱਖ ਨਾਲ ਆਪਣੇ ਐਬਸਫੋਰਡ ਦੇ ਵਿੱਚ ਪੰਜਾਬੀ ਪਾਪੂਲੇਸ਼ਨ 30% ਦੇ ਨਾਲ ਟੱਪ ਗਏ ਆਪਾਂ। ਦੈਟ ਸ਼ੁੱਡ ਬੀ ਰਿਫਲੈਕਟਡ ਐਟ ਆਰ ਕਾਉਂਸਲ ਟੇਬਲ। ਸੋ 3-4 ਤਾਂ ਮਿਨੀਮਮ ਹੋਵੇ ਆਪਣੇ ਕਾਉਂਸਲਰਸ, ਰਾਈਟ? ਉਹ ਕਿਵੇਂ ਹੋ ਸਕਦੇ, ਕਿਵੇਂ ਤੁਸੀਂ ਹੁਣ ਜਦੋਂ ਬਾਈ ਗੱਲ ਕਰਦੇ ਸੀ, ਹੋਰ ਵੀ ਆਪਾਂ ਕਰਦੇ ਸੀ, ਤੁਸੀਂ ਕਰਦੇ ਸੀ ਪ੍ਰੋਫੈਸਰ ਸਾਹਿਬ, ਦੈਟ ਰਲ ਮਿਲ ਕੇ ਹੁੰਦੀ ਹੈ ਗੱਲ, ਰਾਈਟ? ਪਰ ਉਹਦੇ ਨਾਲ ਵੀ ਤਰ ਆਪਣੀ ਸੱਚ ਹੋਵੇ, ਇੱਦਾਂ ਨਾ ਹੋਵੇ ਤਾਂ ਹਾਂਜੀ ਅਸੀਂ ਇੱਦਾਂ ਕਰਨਾ ਉੱਦਾਂ ਕਰਨਾ, ਵੀ ਗੋਟ ਫੋਲੋ ਥਰੂ, ਰਾਈਟ? ਉਹ ਬਹੁਤ ਵੱਡੀ ਗੱਲ ਆ ਆਪਣੀ ਭਾਈਚਾਰੇ ਵਾਸਤੇ ਐਂਡ ਹੋਰ ਕੌਮਾਂ ਵਾਸਤੇ ਵੀ, ਰਾਈਟ? ਤਰ ਆਪਣਾ ਕਿਹੜਾ ਕੰਮ ਹੋਣਾ ਆਪਣੇ ਜਵਾਕਾਂ ਵਾਸਤੇ ਹੋਣਾ। ਅੱਜ ਆਪਾਂ ਸਟਾਰਟ ਕੀਤਾ, 2-3 ਸਾਲ ਟਾਈਮ ਲੱਗਦੇ ਆ, ਉਹਦੇ ਨਾਲ ਫਿਰ ਆਪਣੇ ਫਲ ਵੀ ਜਦੋਂ ਨਿਕਲਦੇ ਆ, ਦੇਅਰ ਦੋਜ਼ ਆਰ ਦਾ ਫਰੂਟਸ ਦੈਟ ਵੀ ਗੈਟ, ਕਿਹੜਾ ਆਪਣੀ ਮਿਹਨਤ ਨਾਲ ਕੰਮ ਹੁੰਦਾ ਜੀ। ਸੋ ਉਹ ਇਹਦੇ ਨਾਲ ਹੁਣ ਆਪਣੀ ਇਲੈਕਸ਼ਨ ਆ ਗਈ, ਤੁਹਾਡੇ ਸਾਰਿਆਂ ਦਾ ਹੱਕ ਵੀ ਬਣਦਾ ਸਾਰਿਆਂ ਨੂੰ ਪੁੱਛਣ ਨੂੰ। ਅਸੀਂ ਮੈਂ ਵੀ ਖੜ੍ਹਾ ਜੀ, ਹੋਰ ਵੀ ਆਪਣੇ ਸਾਰੇ ਕਾਉਂਸਲ ਸਕੂਲ ਟਰੱਸਟੀ ਮੇਅਰ ਵੀ ਖੜ੍ਹੇ ਆ, ਸਾਰਿਆਂ ਨੂੰ ਪੁੱਛੋ ਹਾਊ ਵੀ ਕੈਨ ਗੈਟ ਦੇਅਰ, ਕਿਵੇਂ ਆਪਾਂ ਉੱਥੇ ਪਹੁੰਚਣਾ, ਰਾਈਟ? ਹੁਣ ਆਪਾਂ ਅੱਜ ਕਹਿ ਤਾ ਮੈਕਸੀਕੋ ਚਲੇ, ਕਿਵੇਂ ਜਾਣਾ ਉੱਥੇ? ਤੁਹਾਨੂੰ ਆਪਾਂ ਨੂੰ ਪੈਸੇ ਇਕੱਠੇ ਕਰਨੇ ਪੈਣੇ ਆ, ਫਿਰ ਟਿਕਟ ਬੁੱਕ ਕਰਨਾ, ਉਹ ਹਾਊ ਵੀ ਗੈਟਿੰਗ ਦੇਅਰ, ਵਟਸ ਦੈਟ ਰੂਟ, ਰਾਈਟ? ਐਂਡ ਆਈ ਵਾਂਟ ਬੀ ਹੈਲਡ ਅਕਾਊਂਟੇਬਲ ਆਪਣੇ 8 ਫੁੱਟ ਕਾਉਂਸਲ ਵਾਸਤੇ। ਆਈ ਵਾਂਟ ਬੀ ਹੈਲਡ ਅਕਾਊਂਟੇਬਲ ਟੂ ਆਲ ਆਫ ਯੂ ਐਂਡ ਮੋਰ ਇੰਪੋਰਟੈਂਟਲੀ ਆਪਣੇ ਜਵਾਕਾਂ ਨੂੰ, ਬਿਕੋਜ਼ ਆਪਣੇ ਕਿਹੜਾ ਆਪਾਂ ਹੁਣ ਮਿਹਨਤ ਕਰਦੇ ਹਾਂ ਕੰਮ ਅਤੇ ਕਰਦੇ ਹਾਂ ਜਵਾਕਾਂ ਵਾਸਤੇ ਕਰਦੇ ਹਾਂ। ਸੋ ਇਹ ਬਹੁਤ ਵੱਡੀ ਗੱਲ ਹੈ ਜੀ। ਆਪਣੇ ਐਡਵਾਂਸ ਪੋਲਿੰਗ ਡੇਜ਼ ਹੈਗੇ 5, 6, 7, 8, ਪੋਲਸ ਆਰ ਓਪਨ ਟਿਲ 10 ਵਜੇ ਬੰਦ ਹੁੰਦੇ ਆ ਆਪਣੇ ਉਹ ਕੋਰਟ ਹਾਊਸ ਦੇ ਵਿੱਚ। ਜ਼ਰੂਰ ਪਹੁੰਚੋ ਵੋਟ ਪਾਉਣ ਨੂੰ। 40% ਆਪਾਂ ਐਬਸਰ ਦੇ ਵਿੱਚ ਆਪਾਂ ਟੱਪੇ ਨਹੀਂ ਹਜੇ ਇਲੈਕਸ਼ਨ ਦੀ ਵੋਟ ਕਿਹੜੀ ਕੀਤੀ ਹੋਈ ਹੈ। ਸੋ ਜ਼ਰੂਰ ਆ ਕੇ ਵੋਟ ਪਾਇਓ, ਗੱਲਾਂ ਬਾਤਾਂ ਕਰੋ ਤੁਸੀਂ। ਐਸਕ ਮੀ ਔਰ ਐਨੀ ਅਦਰ ਕੈਂਡੀਡੇਟਸ ਐਨੀ ਕੁਐਸਚਨਸ ਯੂ ਹੈਵ। ਇਹਦੇ ਨਾਲ ਦੀ ਥੈਂਕ ਯੂ ਤੁਹਾਡਾ, ਤੁਸੀਂ ਕੀਮਤੀ ਟਾਈਮ ਦਿੱਤਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।